ट्राली का टायर बह गया बहुत ज्यादा रेता च, थले भी रेता ही सी, बस उत्थे खड्डे मारते उन्हें। इन्हें नालों ज्यादा वधिया मेरे फोन के कैमरे की क्वालिटी होंगी रात को। ट्रेटर का काम इतने डन है हुण, वह किले जो मिट्टी पावे ना उदो शूट करांगे। हाँ जी सतिकाल जी सारिया नूं, ते लो जी स्वागत है जी नवे वलॉग दे विच। ते वैसे तो अज शाम नूं आपां कल वाली वीडियो कंटिन्यू करनी है जे, ठीक है। ट्रेटर सारे इत्थे रखे हुए ने, रात का समान इत्थे रखता है, उस बाद हजे चक्या ही नहीं गा। हुण मैं चक दवां, मेज करदा साफ, क्योंकि मौके ते हुण तवियां ते काम स्टार्ट करांगा मैं, ठीक है। फिर शाम नूं आपां शूटिंग करनी है। उस तो अलावा आ हवेली दी वीडियो एडिट करन दे आ, मेकिंग दी। इन्हें ज़्यादा तो नहीं सी शूट की थी, पर टाइम लैप्स जो बनाए थे, कहना चल मैं एडिट कर लेना वा। तो मैं इधरों करता साफ सफाई, साफ सफाई मतलब भी ट्रैक्टर चकदा एक बारी, ठीक है। उत्ते नहीं रखते, एक पासे कर देने एक बारी इनू, या उधर पिछे मेज ते रख देना, क्योंकि मेज खाली चाहिए अपन। तो तवियां काम स्टार्ट करना मैं, ठीक है। कैमरा कढ़दा वा, तवियां ते स्टार्ट करिए काम। तो वह ट्रैक्टर हजे एवं खड़ा रहूगा, उन्दे ते वेखांगे कल। कल पहला मैं जाना, हो सकता परसों स्टार्ट करिए काम, ठीक है, वह ट्रैक्टर ते, क्योंकि कल उनका कोई समान लेके आवेंगे आप, ठीक है जी। इत्थे तवियां ते काम चलन दिया जे जोरां शोरां नाल, ठीक है। इतों तक शूट कंप्लीट हो गया, कैमरा हम एक बार बंद करता है, क्योंकि इस तो बाद इनके सारे पार्ट 3D डिजाइन हो गए, पहला फिर प्रिंट हो गए, ठीक है। मेन फ्रेम तैयार हो गया, हम इन अटैच करने वास्ते बनाने जुगाड़। फ्रंट ते हुक वगैरह बनानी है, बैक साइड ते सोचा दिया मैं टायर लावा के रहन दा। प्लैन तो मेरा यही है भी नहीं लाते टायर आप, बाकी चलो वेने, मौका दसूगा की बनता। बाकी चलो वेने हजे अगे की बनता, फिलहाल तो एक बार इन तैयार कर दे। काफ़ी चीज़ा जो डिजाइन करनिया ने, कंप्यूटर मैं चला लिया। तो आई थिंक तवियां वाला फोल्डर आ रहा, आ पुरानी तवियां आप बनाईया सी, जिहड़ियां पुरानियां मतलब कि उत्ते पईयां, अजे टैसटिंग नहीं हुई उन्हां दी। तो बस करते हैं उन्होंने भी टैसटिंग, उस काम में लगे हुए हैं। ट्रैक्टर आवे कोई इत्थे खलारते एक बार, तो अज आप मिट्टी वाला काम नबेड़ देना, मिट्टी पा के पैली तैयार करते हैं। तो उस तो बाद फिर दूजे किले च भी मिट्टी पावांगे, उन्दे तवियां चलाउणी आ, ठीक है। आ दो पार्ट मैं डिजाइन किए ही अपनी तवियां दे, ते असेंबल कर चुके हैं अपने, ठीक है। आ काले काले पार्ट ने जिहड़े, ये 3D प्रिंट ने। हुण अगे डिजाइन करदा वा, होर जो भी चीज़ा इहदे च ऐड करन वालियां ने उह करदे आ आपां। 3 वजण वाले ने टाइम, अजे अपने कोल हैगा 3 घंटे हैगे ने, क्योंकि बाहर धुप अजे काफ़ी है। तो लो भी इत्थे प्रिंटर नूं लाता आपां, अपनिया तवियां का एक पार्ट है मेन, वह प्रिंट कर दिया। तो 50% तो वध ही हो गया, तो 15 मिनट होर लगनगे तो प्रिंट हो जूगा। तो इत्थे आ वेखो, मैं एक चीज़ डाउनलोड की थी, तो कमेंट करो इनू प्रिंट करिए कि ना करिए, ठीक है। क्योंकि इनू प्रिंट करन च टाइम ले लो 21 घंटे, 22 घंटे लगनगे इनू प्रिंट करन च। ते मेरा प्लैन सीगा कि इनू प्रिंट करके ते अपने अर्जन ते रखांगे, थले जिहड़ा खड़ा उहदे ते रख दे आ, ठीक है। चीज़ बहुत सिर है, बाकी तुसीं कमेंट करियो करिए कि रहन दिए, क्योंकि टाइम भी बहुत इहदे ते लगना है, ठीक है। रिस्क भी बहुत है भी आपां 20 घंटे चलाता, एंड वाले 2 घंटे जो कोई गड़बड़ होगी सारा एवें जाऊगा अपना। बाकी मेरा प्लैन तो बनता पिया भी रिस्क लवेंगे, तो वेने काम होर भी काफ़ी ने, हजे ट्रैक्टर से काम स्टार्ट ही नहीं किया बिल्कुल ही, उनके भी हजे निके निके चेंजेस बहुत करने ने। तो यह भी मेरी सलाह एक करांगे चेंज आप, ठीक है। बुल रेड बुल आप रेड बुल बना देना, इनू कोई जुगाड़ कर दे। फिलहाल तो एक बार आ प्रिंट हो जाए, ठीक है। तो मैं तवियां काम कर ला माड़ा मोटा जो रह गया, उदो बाद फिर बाहर चलांगे आप शूटिंग करते हैं। अज इस अलावा और कोई काम नहीं किया मैं। लो भी 5 का टाइम है, तो तवियां ते काम चलता सीगा, तो गोपी गया सी अलाहाबाद, उतों लै गया एक पार्सल जेड़ा कि नाल दी नाल मैं रिटर्न ते लाता है, ठीक है। तो जे कोई वीर सर्वो मंगाउंदा ऑनलाइन, ठीक है, आ चीज़ का ध्यान जरूर रखियो कि नाल दी नाल सर्वो नू चेक कर लियो कि उहदे विच जिहड़े गेयर ने उह प्लास्टिक दे ने कि लोहे दे ने, ठीक है, मैटल दे ने। क्योंकि जदों आपां इहनूं बाय करदे हां उत्थे लिखिया ते हुंदा मैटल गेयर ही सर्वो, ठीक है, पर घरे आ के तुसीं चेक कर लियो इहदे च कई
ਕਈ ਸਰ ਉਹ ਐਵੇਂ ਦੀਆਂ ਹੁੰਦੀਆਂ ਜਿਹਨੇ ਵਿੱਚ ਸਿਰਫ ਦੋ ਗੇਅਰ ਮੈਟਲ ਦੇ ਹੁੰਦੇ ਆ, ਉਤਲਾ ਮੇਨ ਗੇਅਰ, ਠੀਕ ਆ, ਉਹਦੇ ਨਾਲ ਇੱਕ ਨਿੱਕਾ ਗੇਅਰ, ਇਹ ਦੋ ਹੀ ਮੈਟਲ ਦੇ ਹੁੰਦੇ, ਬਾਕੀ ਸਾਰੇ ਪਲਾਸਟਿਕ ਦੇ ਹੁੰਦੇ ਨੇ, ਠੀਕ ਆ। ਉਹ ਸਰਵੋ ਦਾ ਕੋਈ ਫਾਇਦਾ ਨਹੀਂ ਗਾ, ਥੋੜਾ ਜਿਹਾ ਲੋਡ ਲੈਂਦੇ ਆ ਸਰ ਖਰਾਬ ਹੋਜੂ, ਠੀਕ ਆ। ਮੇਰੇ ਕੋਲ ਚਾਰ ਸਰਵੋ ਇੱਦਾਂ ਦੀਆਂ ਪਈਆਂ ਨੇ ਜਿਹਨਾਂ 'ਚ ਪਲਾਸਟਿਕ ਦੇ ਗੇਅਰ ਨੇ, ਠੀਕ ਆ। ਮੈਂ ਉਦੋਂ ਧਿਆਨ ਨਹੀਂ ਦਿੱਤਾ ਇਸ ਚੀਜ਼ ਦਾ, ਅਤੇ ਉਹ ਮੇਰੇ ਤੋਂ ਇੱਕ ਗਲਤੀ ਹੋ ਗਈ ਸੀਗੀ। ਜਿੰਨੇ ਚਿਰ ਨੂੰ ਮੈਨੂੰ ਪਤਾ ਲੱਗਾ ਕਿ ਇਹਦੇ ਵਿੱਚ ਗੇਅਰ ਮੈਟਲ ਦੇ ਨਹੀਂ ਪਲਾਸਟਿਕ ਦੇ ਨੇ, ਉਨੇ ਚਿਰ ਨੂੰ ਜਿਹੜਾ ਉਹਦਾ ਰਿਟਰਨ ਕਰਨ ਦਾ ਟਾਈਮ ਸੀਗਾ, ਡੇਟ ਸੀਗੀ, ਉਹ ਟੱਪ ਗਈ ਸੀਗੀ, ਠੀਕ ਹੈ। ਉਹ ਫਿਰ ਮੈਨੂੰ ਚਾਰੇ ਸਰਵੋ ਰੱਖਣੀਆਂ ਪਈਆਂ ਮੇਰੇ ਕੋਲ, ਯਾਨੀ ਕਿ ਰਿਟਰਨ ਦਾ ਫਿਰ ਕੋਈ ਆਪਸ਼ਨ ਹੈ ਨਹੀਂ ਸੀਗਾ। ਆਹ ਦੋ ਸਰਵੋ ਮੰਗਾਈਆਂ ਸੀ ਮੈਂ, ਅਤੇ ਦੋਵਾਂ 'ਚ ਪਲਾਸਟਿਕ ਦੇ ਗੇਅਰ ਨੇ, ਅਤੇ ਮੈਂ ਨਾਲ ਦੀ ਨਾਲ ਹੀ ਮੋਟਰਾਂ ਨੂੰ ਜਿਹੜਾ ਰਿਟਰਨ 'ਤੇ ਲਾਤਾ ਹੈ, ਠੀਕ ਹੈ। ਅਤੇ ਇਹਦੇ 'ਚ ਇੱਦਾਂ ਹੁੰਦਾ ਜਿਵੇਂ ਇੱਕ ਮੋਟਰ ਹੈ ਸਰਵੋ, ਠੀਕ ਹੈ, ਉਹਦਾ ਪ੍ਰਾਈਜ਼ ਤੁਸੀਂ ਮੰਨ ਕੇ ਚਲੋ 350 ਤੋਂ ਲੈ ਕੇ 400 ਤੱਕ ਦਾ ਹੁੰਦਾ। ਇੱਕ ਸਰਵੋ ਆਪਾਂ ਨੂੰ ਮਿਲਦੀ ਸੇਮ 350 ਦੀ, ਇੱਕ ਮਿਲਦੀ ਹੈ 370 ਦੀ, 380 ਦੀ, ਠੀਕ ਹੈ। ਆਪਾਂ ਸੋਚਦੇ ਹਾਂ ਵੀ ਜਿਹੜੀ ਸਸਤੀ ਸਰਵੋ ਉਹ ਹੀ ਬਾਏ ਕਰਦੇ ਹਾਂ, ਵੀ ਹੈ ਤਾਂ ਇੱਕੋ ਜਿਹੀਆਂ ਹੀ ਨੇ, ਠੀਕ ਹੈ। 350 ਵਾਲੀ ਮੰਗਾਉਂਦੇ ਹਾਂ, ਉਹਦੇ ਵਿੱਚ ਗੇਅਰ ਪਲਾਸਟਿਕ ਦੇ ਆ ਜਾਂਦੇ ਨੇ, ਠੀਕ ਹੈ। ਜੇ ਆਪਾਂ 400 ਵਾਲੀ ਜਾਂ 380 ਵਾਲੇ ਮੰਗਾਉਂਦੇ ਹਾਂ, ਤਾਂ ਉਹਦੇ ਵਿੱਚ ਚਾਂਸ ਨੇ ਵੀ ਆਪਣੇ ਸਾਰੇ ਗੇਅਰ ਜਿਹੜੇ ਉਹ ਮੈਟਲ ਦੇ ਹੀ ਆਉਣਗੇ, ਠੀਕ ਹੈ। ਅਤੇ ਇਹ ਹੁਣ 600-700 ਰੁਪਇਆ ਰਿਫੰਡ ਆਊਗਾ ਐਮਾਜ਼ੋਨ ਅਕਾਊਂਟ 'ਚ ਹੀ, ਹੁਣ ਪਤਾ ਨਹੀਂ ਕਦੋਂ ਆਉਂਦਾ ਹੈ। ਬਾਕੀ ਚਲੋ ਕੋਈ ਚੱਕਰ ਨਹੀਂ, ਆਪਾਂ ਸਮਾਨ ਹੋਰ ਮੰਗਾਉਂਦੇ ਹੀ ਰਹਿਣਾ, ਠੀਕ ਹੈ। ਜੇ ਐਮਾਜ਼ੋਨ ਪੇ 'ਚ ਆਜੂਗਾ, ਵੈਸੇ ਵੀ ਮੇਰਾ ਜਿੰਨਾ ਵੀ ਰਿਫੰਡ ਆਉਂਦਾ ਸਾਰਾ ਐਮਾਜ਼ੋਨ ਪੇ 'ਚ ਆਉਂਦਾ, ਅਤੇ ਮੈਂ ਉਹਦੇ ਤੋਂ ਹੀ ਦੁਬਾਰੇ ਔਡਰ ਲਾ ਦਿੰਦਾ ਹੁੰਦਾ, ਠੀਕ ਹੈ। ਅਤੇ ਮੈਂ ਕਿਹਾ ਚੱਲ ਇੱਕ ਸੀਨ ਹੋਇਆ, ਨਾਲੇ ਤੁਹਾਨੂੰ ਦੱਸ ਦਿੰਦੇ ਹਾਂ ਜਿਹੜੇ ਵੀਰ ਬਾਏ ਕਰਦੇ ਨੇ ਮੋਟਰਾਂ ਇੱਦਾਂ ਦਾ ਕੋਈ ਚੀਜ਼ ਉੱਤੇ, ਉਹ ਧਿਆਨ ਜ਼ਰੂਰ ਰੱਖਿਆ ਕਰੋ ਐਵੇਂ ਦੀਆਂ ਚੀਜ਼ਾਂ ਦਾ। ਅਤੇ ਕਰਦੇ ਹਾਂ ਤਾਂ ਮੈਮਰੀ ਕਾਰਡ ਚੇਂਜ, ਠੀਕ ਹੈ, ਕੱਲ੍ਹ ਵਾਲਾ ਮੈਮਰੀ ਕਾਰਡ ਪਾਉਂਦੇ ਹਾਂ ਇਹਦੇ 'ਚ ਦੁਬਾਰੇ, ਅਤੇ ਬਾਹਰ ਜਾਣ ਦੀ ਤਿਆਰੀ ਕਰਦੇ ਹਾਂ। ਇਹ ਆਪਣੇ ਸੈਟਅਪ 'ਤੇ ਕੰਮ ਕਰਨ ਦਿਆ, ਆਪਣੇ ਟਰੇਟਰ ਆ ਖੜੇ ਹੋਏ ਨੇ ਅਤੇ ਰਿਮੋਟ ਆ ਪਏ ਨੇ। ਪਹਿਲਾਂ ਤਾਂ ਆਪਾਂ ਬਾਹਰ ਚੱਲ ਕੇ ਵਹਿੰਦੇ ਹਾਂ, ਕੱਲ੍ਹ ਵਾਲਾ ਸੈਟਅਪ ਆਪਣਾ, ਢੇਰੀਆਂ ਟੂਰੀਆਂ ਲੱਗੀਆਂ ਹੋਈਆਂ ਕਿ ਉੱਡ ਉੱਡ ਗਈਆਂ। ਵੈਸੇ ਹਨੇਰੀ ਨੂਰੀ ਤਾਂ ਨਹੀਂ ਆਈ ਹੈ ਨਾ ਰਾਤ, ਨਾ ਹੀ ਮੀਂਹ ਆਇਆ ਹਜੇ ਤੱਕ, ਤਾਂ ਬਚਾ ਹੀ ਹੋਊਗਾ ਜਿੱਥੋਂ ਤੋਂ ਮੈਨੂੰ ਲੱਗਦਾ। ਮੈਂ ਚੈੱਕ ਨਹੀਂ ਕੀਤਾ ਸਵੇਰ ਦਾ ਨਹੀਂ ਗਿਆ, ਪਰ ਹੁਣ ਚੱਲਦੇ ਹਾਂ ਆਪਾਂ। ਉਹ ਵੀ ਢੇਰੀਆਂ ਤਾਂ ਉੱਦਾਂ ਹੀ ਲੱਗੀਆਂ ਹੋਈਆਂ, ਓਕੇ ਦੀ ਰਿਪੋਰਟ ਆ ਸਾਰੀ, ਠੀਕ ਆ। ਇੱਥੋਂ ਮਿੱਟੀ ਖਤਮ ਹੋ ਗਈ ਬਰੀਕ ਆਪਣੀ, ਹੁਣ ਕੰਮ ਆਪਾਂ ਕੀ ਕਰਨਾ, ਇਹਦੇ 'ਚੋਂ ਬਰੀਕ ਮਿੱਟੀ ਕੱਢਣੀ ਸਾਰੀ। ਸੂਰਜ ਫੁੱਲ ਆਪਦੇ ਫੋਮ 'ਚ ਚੱਲਣ ਦਿਆ, ਅਤੇ ਹਜੇ ਰੁਕਣਾ ਪਊਗਾ ਆਪਾਂ ਨੂੰ, ਹਜੇ 5 ਵੱਜੇਗਾ ਮੈਨੂੰ ਲੱਗਦਾ, 6 ਵਜੇ ਤੱਕ ਰੁਕਣਾ ਪਊਗਾ ਜਿੰਨਾ ਚਿਰ ਇੱਥੇ ਛਾਂ ਨਹੀਂ ਆ ਜਾਂਦੀ। ਹੁਣ ਆਹ ਥਾਂ 'ਤੇ ਤਾਂ ਪੂਰੀ ਛਾਂ ਇੱਥੇ ਸ਼ੂਟ ਕਰ ਸਕਦੇ ਹਾਂ ਆਪਾਂ, ਪਰ ਆਪਾਂ ਸ਼ੂਟ ਹੀ ਇੱਥੇ ਕਰਨਾ, ਫਿਰ ਆਹ ਗੜਬੜ ਹੈ ਵੱਡੀ। ਅੱਜ ਸੂਰਜ ਵੀ ਸਾਡੇ ਨਾਲ ਖੇਡਾਂ ਖੇਡਣ ਦਿਆ, ਕਦੇ ਬੱਦਲਾਂ ਦੇ ਪਿੱਛੇ ਹੋ ਜਾਂਦਾ, ਕਦੇ ਫੁੱਲ ਧੁੱਪ ਕਰ ਦਿੰਦਾ। ਆਹ ਹੁਣ ਸਹੀ ਹੈ ਮੌਸਮ ਜਿਹਾ, ਜਿੰਨੇ ਚਿਰ ਨੂੰ ਅਸੀਂ ਟਰੈਕਟਰ ਬਾਹਰ ਕੱਢਦੇ ਹਾਂ ਉਨੇ ਚਿਰ ਨੂੰ ਫੁੱਲ ਧੁੱਪ ਫਿਰ ਕਰ ਦੂਗਾ। ਬਾਕੀ ਆਹ ਕੰਮ ਅਸੀਂ ਕਰ ਲਿਆ, ਮਿੱਟੀ ਮੁੱਟੀ ਤਿਆਰ ਹੈ, ਬਸ ਅੱਜ ਆਹ ਕਿੱਲਾ ਭਰ ਦੇਣਾ ਆਪਾਂ, ਇੰਨਾ ਹੀ ਕਰਨਾ ਇੱਥੋਂ ਤੱਕ ਬਸ, ਠੀਕ ਹੈ ਗੋਪੀ। ਉਹ ਵੀ ਮਿੱਤਰੋ ਮੌਕੇ 'ਤੇ ਟਾਈਮ ਤੁਸੀਂ ਮੰਨਣਾ ਨਹੀਂ, 7 ਵੱਜ ਗਏ ਨੇ ਅਤੇ ਹਜੇ ਵੀ ਧੁੱਪ ਫੁੱਲ ਹੈ ਇੱਥੇ, ਠੀਕ ਹੈ। ਧੁੱਪ 'ਚ ਉਂਝ ਕੋਈ ਦਿੱਕਤ ਨਹੀਂ ਗੀ, ਕੈਮਰਾ ਵੀ ਐਡਜਸਟ ਹੋ ਜਾਂਦਾ, ਪਰ ਜਿਹੜੀ ਚੀਜ਼ ਐਡਜਸਟ ਨਹੀਂ ਹੁੰਦੀ ਉਹ ਹੈ ਪਰਛਾਈ, ਠੀਕ ਹੈ। ਪਰਛਾਈ ਬਹੁਤ ਵੱਡੀ ਹੈ, ਇੱਧਰੋਂ ਸ਼ੂਟ ਕਰਦੇ ਹਾਂ ਪਰਛਾਈ ਆਉਂਦੀ ਹੈ, ਪਰਲੀ ਸਾਈਡੋਂ ਸ਼ੂਟ ਕਰਾਂਗੇ ਅਤੇ ਕੁਆਲਿਟੀ ਨਹੀਂ ਵਧੀਆ ਆਉਣੀ। ਵੈਰੀ ਗੁੱਡ ਵੈਰੀ ਗੁੱਡ। ਡਰਾਈਵਰ ਟਰੈਕਟਰ ਹੀ ਬਹੁਤ ਜਾਣ ਹੀ ਬਹੁਤ ਹੈ, ਵੇਖ ਲਓ ਤੁਸੀਂ ਬਿਹਾਇੰਡ ਦਾ ਸੀਨ ਹੋ ਰਿਹਾ, ਭਰ ਲਾ ਫੇ ਇੱਧਰ ਦੋਵਾਂ ਹੱਥਾਂ 'ਚ ਕੈਮਰੇ ਨੇ, ਭਰ ਲਾ ਭਰ ਲਾ, ਮਿੰਟ ਬਾਹਰ ਛੇਤੀ ਭਰ ਲਾ, ਅਤੇ ਥੱਲੇ ਲੋਕ ਲਾ ਲਾ, ਉਹਦਾ ਲੋਕ ਕਦ ਲਈਏ ਅਤੇ ਆਹ ਇਸ ਆਹ ਢੇਰੀ ਤੋਂ ਇਲਾਵਾ ਜਿੰਨੀਆਂ ਢੇਰੀਆਂ ਸਾਰੀਆਂ ਟਰੈਕਟਰ ਨਾਲ ਲਾਈਆਂ ਆਪਾਂ, ਪਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੁੰਦੀ ਸੀਗੀ ਅਤੇ ਟਰੈਕਟਰ ਆਉਣਾ ਸੀ, ਢੇਰੀਆਂ ਲਾਈ ਜਾਣੀਆਂ, ਇਸ ਕਰਕੇ ਅਸੀਂ ਹੱਥ ਨਾਲ ਹੀ ਲੱਗੇ ਹਾਂ ਵੀ ਇੱਥੇ ਜਿੰਨੀ ਮਿੱਟੀ ਪਾਉਣੀ ਪਾ ਦੇਣੀ, ਉਹ ਤੋਂ ਬਾਅਦ ਜਿਹੜੀਆਂ ਲਾਸਟ ਵਾਲੀਆਂ 2 ਟਰਾਲੀਆਂ ਰਹਿ ਜਾਣੀਆਂ ਉਹ ਫਿਰ ਆਪਾਂ ਜਿਵੇਂ ਸ਼ੂਟ ਕਰ ਲਾਂਗੇ, ਠੀਕ ਹੈ। ਬਿਹਾਇੰਡ ਦਾ ਸੀਨ ਆ, ਇਹ ਢੇਰੀਆਂ ਪ੍ਰੋਪਰ ਉਵੇਂ ਹੀ ਲੱਗਣ ਦੀਆਂ ਜਿਵੇਂ ਟਰਾਲੀ ਲਾਉਂਦੀ ਹੈ, ਕਿਉਂਕਿ ਬਾਅਦ 'ਚੋਂ ਆਪਾਂ ਪੱਧਰੀਆਂ ਵੀ ਕਰਨੀਆਂ ਢੇਰੀਆਂ। ਮੌਸਮ ਵੇਖੋ ਤੁਸੀਂ, ਐਵੇਂ ਦਾ ਮੌਸਮ ਰਹੇ ਨਾ ਸਿਰਾ ਕੁਆਲਿਟੀ ਵੀ ਸਿਰਾ, ਸ਼ੂਟ ਕਰਨ 'ਚ ਵੀ ਸਵਾਦ ਆਉਂਦਾ। ਹੁਣੇ ਪਹਿਲਾਂ ਸਨੈਪ ਆਊਗਾ, ਵੇਖੋ ਸਨੈਪ ਜ਼ਰੂਰੀ ਹੈ, ਮੈਂ ਸਨੈਪਚੈਟ ਚਲਾਈ ਨਹੀਂ ਕਦੇ, ਇੱਧਰ ਸਨੈਪਾਂ 'ਤੇ ਸਨੈਪਾਂ, ਆਪਣੇ ਤਾਂ ਮਸਾਂ ਇੰਸਟਾਗ੍ਰਾਮ 'ਤੇ ਯੂਟਿਊਬ 'ਤੇ ਪੂਰਾ ਆਇਆ ਜਾਂਦਾ, ਸਨੈਪਚੈਟ ਦਾ ਤਾਂ ਟਾਈਮ ਹੀ ਕੋਈ ਨਹੀਂ। ਚੱਲ ਚੱਲ ਮਿੰਟ ਬਾਹਰ ਛੇਤੀ ਕਰਦੇ, ਟਾਈਮ ਨਾ ਲਾ ਜ਼ਿਆਦਾ, ਵੀਡੀਓ ਐਂਡ ਕਰਨੀ ਹੈ ਤਾਂ ਬਾਅਦ ਐਡਿਟ ਵੀ ਕਰਨੀ, ਰਾਤ ਸਵੇਰੇ ਅਪਲੋਡ ਕਰਨੀ ਹੈ। ਅਸੀਂ ਤਾਂ ਸੋਚਿਆ ਸੀਗਾ ਵੀ ਢੇਰੀਆਂ ਦੇ ਉੱਤੋਂ ਹੀ ਟਰੈਕਟਰ ਟਪਾਵਾਂਗੇ, ਫਿਰ ਕੋਈ ਨਾ ਕੋਈ ਫਸੂਗਾ, ਉਹ 855 ਉੱਥੇ ਜਵਾਬ ਦੇ ਗਿਆ, ਧੋਖਾ ਦੇ ਗਿਆ, ਜਵਾਬ ਥੋੜਾ ਦੇ ਗਿਆ, ਧੋਖਾ ਨਹੀਂ, ਟਰਾਲੀ ਦਾ ਟਾਇਰ ਬਹਿ ਗਿਆ ਬਹੁਤ ਜ਼ਿਆਦਾ ਰੇਤਾ 'ਚ, ਥੱਲੇ ਵੀ ਰੇਤਾ ਹੀ ਸੀਗੀ, ਬਸ ਉੱਥੇ ਹੀ ਖੱਡੇ ਮਾਰਤੇ ਉਹਨੇ, ਬੰਪਰ ਨੂੰ ਨਾ ਵਾ ਟਰੈਕਟਰ ਨੇ ਜ਼ੋਰ ਨਹੀਂ ਲਾਉਣਾ, ਬਾਕੀ ਲਾ ਲੂਗਾ, ਇੰਨੀ ਜ਼ਿਆਦਾ ਇਹਨੂੰ ਜ਼ਰੂਰਤ ਹੀ ਨਹੀਂ, ਬਸ ਥੋੜ੍ਹਾ ਜਿਹਾ ਧੱਕਾ ਲੱਗ ਜੇ ਅਤੇ ਕੱਢ ਦੇਣਾ ਟਰੈਕਟਰ। ਲਓ ਵੀ ਮਿੱਤਰੋ ਫਾਈਨਲੀ 7:30 ਦਾ ਟਾਈਮ ਹੈ ਅਤੇ ਲਾਈਟਾਂ ਜਗਾਉਣੀਆਂ ਹੀ ਪਈਆਂ ਕਿਉਂਕਿ ਹਨੇਰਾ ਸਟਾਰਟ ਹੋ ਗਿਆ ਸੀਗਾ, ਅਤੇ
कैमरे की आज दिक्कत है, ये जरा लो लाइट इन्नी ज्यादा परफॉर्मेंस वधिया नहीं देंदा। इन्दे नालों ज्यादा वधिया मेरे फोन के कैमरे की क्वालिटी आउंदी रात नूं, ठीक है। आ कैमरे की इन्नी ज्यादा क्वालिटी नहीं आउंदी रात नूं, दिन च पूरी फुल वधिया क्वालिटी, पर रात नूं दिक्कत आ जांदी है। हालांकि हुण लाइटां जगन दी हैं, ठीक है। आ जिन्नी वधिया क्वालिटी फोन च तुहानूं विखण दी, इन्नी वधिया क्वालिटी कैमरे च नहीं विखणी तुहानूं। इहदे विच ना नॉइज जी बहुत ज्यादा आउंदी है, देखो नॉइज विखांदी तुहानूं, ਇਹ ਦਿੱਕਤ ਹੈ। ਬਾਕੀ ਚਲੋ ਐਂਡ ਹੋ ਹੀ ਗਈ ਲਗਭਗ ਵੀਡੀਓ, ਇੱਥੋਂ HMT ਫਸ ਗਿਆ ਸੀ, ਬਹੁਤ ਔਖਾ ਕੱਢਿਆ ਦੋਵੇਂ ਟਰੈਕਟਰ ਪਾ ਕੇ, ਅਤੇ ਫਿਲਹਾਲ ਹੁਣ ਗੋਪੀ ਗਿਆ ਦੁੱਧ ਪਾਉਣ ਵਾਸਤੇ, ਉਹ ਆਉਂਦਾ, ਆਉਣ ਤੋਂ ਬਾਅਦ ਬਸ ਆਹ ਦੋ ਟਰਾਲੀਆਂ ਨੇ ਇੱਥੇ ਬੈਕ ਕਰਕੇ ਲਾਉਣੀਆਂ ਆਪਾਂ, ਠੀਕ ਹੈ। ਫਿਰ ਵੀਡੀਓ ਐਂਡ ਕਰਦੇ ਹਾਂ। ਲਓ ਵੀ ਇੱਧਰ ਨਜ਼ਾਰਾ ਵੇਖੋ ਤੁਸੀਂ, ਸੂਰਜ ਡੁੱਬਦੇ ਦਾ। ਫਿਲਹਾਲ ਗੋਪੀ ਆਇਆ ਨਹੀਂ ਅਜੇ, ਦੁੱਧ ਪਾ ਕੇ ਮੈਂ ਇੱਥੇ ਹੀ ਡਿੱਕਣ ਦਿਆਂ ਵਾਂ, ਆਉਂਦਾ ਹੈ ਅਤੇ ਲਾਸਟ ਵਾਲੀ ਜਿਹੜੀ ਸ਼ੂਟ ਕਰਦੇ ਹਾਂ ਵੀਡੀਓ। ਲਓ ਵੀ ਇਸ ਪੁਜੀਸ਼ਨ 'ਤੇ ਕੀਤਾ ਆਪਾਂ ਫਸਟ ਪਾਰਟ ਐਂਡਿੰਗ ਦਾ, ਠੀਕ ਹੈ। ਸੈਕਿੰਡ ਪਾਰਟ 'ਚ ਬਸ ਹੁਣ ਇਹਨੂੰ ਪੱਧਰਾ ਕਰਨ ਦਾ ਕੋਈ ਹੱਲ ਲੱਭਾਂਗੇ, ਠੀਕ ਹੈ। ਟਰੈਕਟਰਾਂ ਦਾ ਕੰਮ ਇੱਥੇ ਡਨ ਹੈ, ਹੁਣ ਉਹ ਕਿੱਲੇ ਜਦੋਂ ਮਿੱਟੀ ਪਾਵਾਂਗੇ ਨਾ ਉਦੋਂ ਸ਼ੂਟ ਕਰਾਂਗੇ। ਅਤੇ ਲਓ ਜੀ ਇੱਥੇ ਕੰਮ ਚੱਲਣ ਦਿਆ ਸੀ ਤਵੀਆਂ 'ਤੇ, ਕੁਛ ਪਾਰਟ ਸੀਗੇ ਡਿਜ਼ਾਇਨ ਕਰਨੇ ਸੀ, ਅਤੇ ਡਿਜ਼ਾਇਨ ਹੋ ਗਿਆ ਅਤੇ ਬਸ ਪ੍ਰਿੰਟ ਕਰਨੇ ਲਾਏ ਹੋਏ ਨੇ ਪ੍ਰਿੰਟਰ 'ਤੇ, 20 ਮਿੰਟ ਲੱਗਣਗੇ। ਅਤੇ ਕੈਮਰਾ ਵੀ ਹੁਣ ਜੀ ਬੰਦ ਕੀਤਾ ਮੈਂ, ਰਿਕੋਰਡਿੰਗ ਕਰਨ ਦਿਆ ਸੀਗਾ ਇਹਦੀਆਂ ਕਲਿੱਪਾਂ, ਅਤੇ ਕਾਫੀ ਚੀਜ਼ਾਂ ਹਜੇ ਰਹਿੰਦੀਆਂ ਇਹਦੇ 'ਚ ਐਡ ਕਰਨ ਵਾਲੀਆਂ, ਅਤੇ ਸੋਚਣ ਦਿਆਂ ਟਾਇਰ ਐਡ ਕਰਾਂ ਕਿ ਨਾ ਕਰਾਂ, ਅਤੇ ਵਹਿੰਦੇ ਹਾਂ ਸਵੇਰੇ ਲੱਗ ਜੂਗਾ ਪਤਾ, ਜੇ ਐਵੇਂ ਬਣਾਉਣੀਆਂ ਹੋਈਆਂ ਤਾਂ ਐਵੇਂ ਬਣਾ ਲਾਂਗੇ, ਜੇ ਟਾਇਰ ਐਡ ਕਰਨੇ ਹੋਏ ਵੇਖਾਂਗੇ ਤਾਂ ਟਾਇਰ ਵੀ ਆਪਾਂ ਐਡ ਕਰ ਲਾਂਗੇ, ਠੀਕ ਹੈ। ਪੰਪ ਵਾਲੀਆਂ ਨਹੀਂ ਆ, ਸਿੱਧੀਆਂ ਹੀ ਨੇ, ਠੀਕ ਹੈ, ਕਿਉਂਕਿ ਆਪਾਂ ਪੰਪ ਵਾਲਾ ਜਗਾੜ ਇਹਦੇ 'ਤੇ ਨਹੀਂ ਲਾਉਣਾ ਕੋਈ ਵੀ, ਤਾਂ ਕਿ ਆਪਾਂ ਕਿਸੇ ਵੀ ਟਰੈਕਟਰ ਪਿੱਛੇ ਇਹਨਾਂ ਨੂੰ ਪਾ ਸਕੀਏ, ਠੀਕ ਹੈ। ਅਤੇ ਬਸ ਅੱਜ ਦਾ ਵਲੋਗ ਆਪਣਾ ਇੱਥੋਂ ਤੱਕ ਹੀ ਸੀਗਾ, ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਮਿਲਦੇ ਹਾਂ ਸਵੇਰੇ ਨਵੇਂ ਵਲੋਗ 'ਚ, ਅਤੇ ਅੱਜ ਰਾਤ ਨਾਲੇ ਤਾਂ ਮੈਂ ਜਿਹੜੀ ਬਾਹਰ ਵੀਡੀਓ ਸ਼ੂਟ ਕੀਤੀ ਹੈ ਉਹਦੀ ਐਡੀਟਿੰਗ ਕਰ ਲੈਣਾ, ਸਵੇਰੇ ਅਪਲੋਡ ਕਰਦਾ ਵਾਂ, ਪਲੱਸ ਆ ਜਿਹੜਾ ਵਲੋਗ ਹੈ ਉਹ ਵੀ ਐਡਿਟ ਕਰਕੇ, ਦੋਵੇਂ ਚੀਜ਼ਾਂ ਤੁਹਾਨੂੰ ਸਵੇਰੇ ਮਿਲ ਜਾਣਗੀਆਂ, ਠੀਕ ਹੈ ਜੀ। ਓਕੇ ਬਾਏ, ਟਾਟਾ।